जो अज तुहानू लुधियाना महानगर जी एक तस्वीर दिखा रहे हैं, एक ऐसे चोर दिखा रहे हैं जेडे कि एक नी दो नी तीन नी चार दे चार टायर कार दे उड़ा के लै गए ने। नीचे टाइला भी लगा के गए ने। देखो रिस्पोंसिबिलिटी किन्नी उन्होंने चोरा दी, किन्ने रिस्पोंसिबिलिटी समझी चोरा ने अपनी। ठीक है, साढ़े ग्यारह बजे गड्डी लाई है, सवेरे देखा भी गड्डी दे टायर हैं नहीं गए, इट्टा दे खड़ी है गड्डी। क्या छोटा हाथी आया और छोटे हाथी में गड्डी लगी, 10 मिनट के टायर ला के लै गए। लाने टायर लाने भी अद्धा पौना घंटा घंटा लगा, 10 मिनट गिनती के 10 मिनट लाए उन्होंने, गिनती के 10 मिनट से चार टायर लाते उन्होंने जी। अगर आप यहाँ पर थे या नहीं थे उस वक्त? नहीं छह थे, सोए हुए थे बाबूजी, हमको कोई पता नहीं चला। अच्छा, आपको ये भी नहीं पता कितने बजे का वाक्य, कितने बजे हुआ है सो भी नहीं पता चला? ये भी नहीं। सत श्री अकाल जी, तुसी वेख रहे हो लुधियाना लाइव, तो मैं रमनदीप सिंह औलक। लुधियाने दे विच चोरियां इन्नियां कु वध चुकियां ने कि हर इंसान इस गल नू लैके परेशान है। हर कोई इंसान स्कूटर होवे, मोटरसाइकिल होवे, कोई भी गड्डी होवे, अपने घर दे बाहर खड़ा आन तो डरदा वा, उन्हूं रात नू यही फिक्र लगी रहिंदी है किते साडी गड्डी चोरी ना हो जाए। और जिन्हां दे विचों अज तुहानूं लुधियाना महानगर दी एक तस्वीर दिखा रहे हैं, एक ऐसे चोर दिखा रहे हैं जिहड़े कि एक नी दो नी तीन नी चार दे चार टायर कार दे उड़ा के लै गए ने। और तस्वीरां तुहानूं मैं दिखा रहा इस वक्त नियर चांद सिनेमे कोल दियां। आ वेखो तुसीं, मैं अपने संजोगी नूं कहूँगा कि एक बार जरा कि कैमरा मार के दिखाण। आ वेखो चार दे चार टायर उड़ा के लै गए ने। बाकी आपां गलबात करांगे जिन्हां दी इह गड्डी है, सारा मामला जाणांगे की मामला वा। और चोर देखो किन्ने शातिर, गड्डी इस तरह नहीं रख के गए, नीचे टाइलां लगाइयां ने, नीचे टाइलां भी लगा के गए ने। देखो रिस्पोंसिबिलिटी किन्नी उन्हां चोरां दी, किन्ने रिस्पोंसिबिलिटी समझी चोरां ने अपनी, नाल नीचे टाइलां भी लगा के चले गए ने। चलो ये तो एक अलग गल रहेगी, बट मैं तुहानूं दस दिंदा कि हर इंसान परेशान है चोरां तो। हुण आपां गलबात करने के भाई साहब, तुहाडी गड्डी है जी? नमस्कार जी, की नाम की तुहाडा? सुरिंदर। सुरिंदर जी, ये वाकया कद दा वा इह जिहड़ा चोरी होई है? इस गई असी। हाँ जी ठीक है जी, इत्थे मेरे साली रहिंदी है, असी उन्हां दे घरे आए सीगे। हाँ जी ठीक है, 11:30 बजे गड्डी लाई है। हाँ जी, सवेरे देखिया भी गड्डी दे टायर हैं नहीं गए, इट्टा ते खड़ी है गड्डी। अच्छा जी, भी असी तां परेशान होए आ बस, होर कुछ नहीं। भी पुलिस तो मांग करते हैं भी चोर छेती छेती फड़े जाए। सवेरे तुसी वेख्या वा तुहानू रात नू, तुसी तुहाडी साली दा इत्थे घर है, ਉਹਨਾਂ ਨੂੰ ਆਫਟਰ ਆਲ ਜਦੋਂ ਗੱਡੀ ਦੇ ਟਾਇਰ ਲਾਏ ਨੇ, ਉਹਨਾਂ ਨੂੰ ਕੋਈ ਖੜਕਾ ਵਗੈਰਾ ਨਜ਼ਰ ਪਤਾ ਨਹੀਂ ਲੱਗਾ ਵੀ? ਯਾਰ ਮੇਰੀ ਗੱਲ ਸੁਣੋ, ਅੱਜ ਕੱਲ੍ਹ ਸੂਈ ਵੀ ਗਿਰੇ ਤਾਂ ਵੀ ਆਵਾਜ਼ ਆਉਂਦੀ ਆ, ਇਹ ਤਾਂ ਫਿਰ ਗੱਡੀ ਦੇ ਟਾਇਰ ਲਾਏ ਨੇ, ਕਿਤੇ ਸੌਖੀ ਗੱਲ ਥੋੜ੍ਹੀ ਆ। ਉਹ ਤਾਂ ਮੰਨਦਾ ਠੀਕ ਹੈ ਜੀ, ਠੀਕ ਹੈ, ਪਾਣਾ ਲਾਇਆ ਹੋਊਗਾ ਨੀਚੇ, ਕੁਛ ਤਾਂ ਕੀਤਾ ਹੋਵੇਗਾ ਪਾਣੀ ਨਾਲ ਹੀ ਆਫਟਰ ਆਲ ਖੁੱਲਦੇ ਨੇ ਟਾਇਰ। ਸਾਨੂੰ ਤਾਂ ਇਹ ਵੀ ਨਹੀਂ ਪਤਾ ਹੁਣ, ਸਾਡਾ ਨੀਚੇ ਘਰ ਆ। ਹਾਂਜੀ ਠੀਕ ਹੈ ਜੀ, ਬੇਸਮੈਂਟ ਪੈ ਜਾਂਦੀ ਇੱਕ ਤਰ੍ਹਾਂ ਦੀ। ਅੱਛਾ ਜੀ ਠੀਕ ਹੈ ਜੀ, ਸਾਨੂੰ ਪਤਾ ਨਹੀਂ ਲੱਗਿਆ ਰਾਤ ਨੂੰ। ਤੁਹਾਡੇ ਕੋਈ ਇੱਥੇ ਸੀਸੀਟੀਵੀ ਕੈਮਰੇ ਵਗੈਰਾ ਨਹੀਂ ਲੱਗੇ ਘਰ ਦੇ ਬਾਹਰ? ਉਹ ਸੀਸੀਟੀਵੀ ਕੈਮਰੇ ਪਹਿਲਾਂ ਲੱਗੇ ਸੀਗੇ, ਉਹ ਪੱਟੇ ਗਏ। ਅੱਛਾ ਜੀ ਠੀਕ ਹੈ ਜੀ, ਚੋਰਾਂ ਨੇ ਪੱਟੇ ਇੱਕ, ਉਹ ਵੀ ਚੋਰਾਂ ਨੇ ਪੱਟੇ ਜੀ। ਅੱਛਾ, ਇੱਕ ਅੱਗੇ ਉਹ ਹੋਟਲ ਦੇ ਬਾਹਰ ਲੱਗਾ ਹੋਇਆ ਕੈਮਰਾ, ਉੱਥੋਂ ਸ਼ੂਟਿੰਗ ਲਿੱਤੀ ਅਸੀਂ ਉਹਦੀ, ਅਤੇ ਉਹਦੇ 'ਚ ਦੇਖਿਆ ਛੋਟਾ ਹਾਥੀ ਆਇਆ, ਉਹ ਛੋਟੇ ਹਾਥੀ ਨਾਲ ਗੱਡੀ ਲੱਗੀ, 10 ਮਿੰਟ ਦੇ ਵਿੱਚ ਟਾਇਰ ਲਾ ਕੇ ਲੈ ਗਏ ਅਗਲੇ। ਅੱਜ ਇਸ ਵਾਕਿਆ ਨੂੰ ਕਿੰਨੇ ਦਿਨ ਹੋ ਗਏ ਨੇ? ਇਹ ਐਤਵਾਰ ਦਾ ਹੋਇਆ ਸੀ ਜੀ। ਹਾਂਜੀ ਠੀਕ ਹੈ ਜੀ, ਅੱਜ ਕੀ ਮੰਗਲਵਾਰ? ਹਾਂਜੀ ਐਤਵਾਰ ਰਾਤ ਦਾ। ਹਾਂਜੀ ਠੀਕ ਹੈ ਜੀ, ਸ਼ਨੀਵਾਰ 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 ਰਾਤ ਦਾ, ਸ਼ਨੀਵਾਰ ਰਾਤ ਦਾ ਜੀ, ਅਤੇ ਅੱਜ ਹੈਗਾ ਮੰਗਲਵਾਰ। ਹਾਂਜੀ ਠੀਕ ਹੈ ਜੀ, ਅਤੇ ਤੁਸੀਂ ਕੰਪਲੇਂਟ ਕਰਾਈ ਹੈ ਪੁਲਿਸ ਪ੍ਰਸ਼ਾਸਨ ਨੂੰ, ਅਤੇ ਉਹਨਾਂ ਵੱਲੋਂ ਕੀ ਕਿਹਾ ਗਿਆ? ਉਹ ਕਹਿੰਦੇ ਵੀ SSO ਸਾਹਿਬ ਆਊਗੇ, ਰਿਪੋਰਟ ਮਾਰ ਕਰਕੇ ਦਊਗੇ ਤੁਹਾਨੂੰ। ਅੱਛਾ ਜੀ ਠੀਕ ਹੈ ਜੀ, ਹੁਣ ਅਸੀਂ ਤਾਂ ਕੰਪਨੀ ਵੱਲੋਂ ਕਲੇਮ ਲੈ ਲੱਗੇ ਹਾਂ ਜੀ। ਅਤੇ ਕੰਪਨੀ ਵਾਲੇ ਕਲੇਮ ਮਿਲਦਾ ਪਿਆ ਤੁਹਾਨੂੰ ਕੰਪਨੀ ਵੱਲੋਂ? ਹਾਂਜੀ, ਪਰ ਇੱਕ ਤੁਹਾਨੂੰ ਅਜੀਬ ਜਿਹੀ ਨਹੀਂ ਗੱਲ ਲੱਗ ਰਹੀ ਵੀ ਚਾਰ ਟਾਇਰ ਲਾ ਕੇ ਲੈ ਗਏ ਨੇ? ਇਸਦਾ ਪਹਿਲਾਂ ਵੀ ਕਦੇ ਵਾਕਿਆ ਹੋਇਆ ਹੋਵੇ ਇਸ ਮਹੱਲੇ ਦੇ ਵਿੱਚ ਇਸ ਤਰ੍ਹਾਂ? ਇਸ ਮਹੱਲੇ ਬਥੇਰੇ ਵਾਕਿਆ ਹੁੰਦੇ ਜੀ, ਕਿਸੇ ਦਾ ਮੋਟਰਸਾਈਕਲ ਚੱਕਿਆ ਜਾਂਦਾ, ਕਿਸੇ ਦੀ ਐਕਟਿਵਾ ਚੱਕੀ ਜਾਂਦੀ ਹੈ ਜੀ, ਪਤਾ ਹੀ ਨਹੀਂ ਲੱਗਦਾ। ਪਰ ਫਿਰ ਵੀ ਤੁਹਾਨੂੰ ਅਗਰ ਤੁਸੀਂ ਕਹਿੰਦੇ ਵਾਕਿਆ ਹੋਏ ਨੇ, ਪਰ ਤੁਸੀਂ ਕਿਉਂ ਨਹੀਂ ਫਿਰ ਇਸ ਚੀਜ਼ ਨੂੰ, ਤੁਹਾਨੂੰ ਚਾਹੀਦਾ ਵੀ ਘਰ ਦੇ ਬਾਅਦ CCTV ਕੈਮਰੇ ਲਵਾ ਕੇ? ਕਹਿ ਰਹੇ ਕੈਮਰੇ ਲੱਗੇ ਸੀਗੇ, ਪੱਟ ਕੇ ਲੈ ਗਏ ਅਗਲੇ। ਕੈਮਰੇ ਵੀ ਪੱਟ ਕੇ ਲੈ ਗਏ ਨੇ? ਉਹ ਕਿੰਨੇ ਸਮਾਂ ਪਹਿਲਾਂ ਪੱਟ ਕੇ ਲੈ ਗਏ ਨੇ? ਉਹ ਪਤਾ ਨਹੀਂ, ਇਹ ਤਾਂ ਪਤਾ ਹੀ ਨਹੀਂ ਲੱਗਿਆ ਕਿ ਸਮੇਂ ਲੈ ਗਏ ਉਹ। ਅੱਛਾ ਜੀ, ਹੋ ਗਏ ਸਾਲ, ਸਾਲ ਤਾਂ ਹੋ ਹੀ ਚੱਲਾ ਜੀ। ਦੇਖਣ ਵਾਲੀ ਗੱਲ ਹੈ ਕਿ ਸਿਰਫ ਟਾਇਰ ਹੀ ਚੋਰੀ ਹੋਇਆ ਜਾਂ ਕਿ ਅੰਦਰੋਂ ਬੈਟਰੀ ਜਾਂ ਕੁਛ ਹੋਰ ਸਮਾਨ ਚੋਰੀ ਹੋਇਆ ਹੋਵੇ? ਕੁਛ ਨਹੀਂ ਹੋਇਆ ਜੀ।
ਕੱਲੇ ਟਾਇਰ ਹੀ ਹੈ। ਜਿਸ ਤਰ੍ਹਾਂ ਤੁਸੀਂ ਤੁਹਾਡੇ ਕੋਲ ਕੋਈ ਸੀਸੀਟੀਵੀ ਕੈਮਰੇ ਦੀ ਫੋਟੋਜ਼ ਵਗੈਰਾ ਹੈਗੀ ਹੈ ਜੀ? ਹੈਗੀ ਹੈ ਪਰ ਕਲੀਅਰ ਨਹੀਂ ਆ ਰਹੀ ਉਹ। ਕਲੀਅਰ ਨਹੀਂ ਆਈ? ਹਾਂਜੀ। ਸਮਾਂ ਤਾਂ ਪਤਾ ਹੋਵੇਗਾ ਨਾ ਕਿੰਨੇ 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 ਵਜੇ ਦਾ ਸਮਾਂ ਸੀਗਾ? ਇਹ ਸਮਾਂ ਸੀਗਾ ਜੀ 2:30 ਤੋਂ 3 ਵਜੇ ਦੇ ਵਿੱਚ। 2:30 ਤੋਂ 3 ਵਜੇ? 2:30 ਤੋਂ 3 ਵਜੇ ਮੇਰੇ ਖਿਆਲ ਨਾਲ ਸਾਰਾ ਸੁਨਸਾਨ ਹੁੰਦਾ ਹੋਵੇਗਾ। ਮਤਲਬ ਮਾੜਾ ਮੋਟਾ ਕੋਈ ਆਈ ਚਲਾਈ ਹੈਗੀ ਹੈ? ਮੇਨ ਰੋਡ ਆ, ਐਸੀ ਗੱਲ ਨਹੀਂ, ਮਾੜੀ ਮੋਟੀ ਆਈ ਚਲਾਈ ਹੈਗੀ। ਮੇਰੇ ਖਿਆਲ ਨਾਲ ਸਾਹਮਣੇ ਝੁੱਗੀ ਵੀ ਹੈਗੀ ਹੈ ਜਿੱਥੇ ਕੋਈ ਕੋਈ ਨਾ ਕੋਈ ਰਹਿੰਦਾ ਵੀ ਹੈ ਮੇਰੇ ਖਿਆਲ ਨਾਲ। ਕਿ ਕਹਿੰਦਾ ਮੈਨੂੰ ਪਤਾ ਹੀ ਨਹੀਂ, ਆਹ ਰਹਿੰਦਾ ਹੀ ਆ ਬੰਦਾ। ਅੱਛਾ ਜੀ, ਇਹ ਬੰਦਾ ਰਹਿੰਦਾ ਵਾ? ਅੱਛਾ, ਇੱਧਰ ਜਿਹੜਾ ਕੈਮਰਾ ਮਾਰ ਕੇ ਦਿਖਾਓ, ਉਹ ਦੇਖੋ ਜੀ, ਰਿਕਸ਼ੇ ਦੇ ਨਾਲ ਬਿਲਕੁਲ ਇੱਕ ਝੁੱਗੀ ਹੈਗੀ ਹੈ, ਇੱਥੇ ਇੱਕ ਸ਼ਖਸ ਰਹਿੰਦਾ ਵਾ, ਪਰ ਇਹ ਬਜ਼ੁਰਗ ਜਿਹੜੇ ਖੜ੍ਹੇ ਹੋਏ ਨੇ ਇਹੀ ਸ਼ਖਸ ਇੱਥੇ ਰਹਿੰਦੇ ਨੇ, ਪਰ ਇਹਨਾਂ ਦਾ ਕਹਿਣਾ ਹੈ ਕਿ ਮੈਨੂੰ ਬਿਲਕੁਲ ਨਹੀਂ ਪਤਾ ਲੱਗਾ। ਕੀ ਗੱਲ ਹੈ ਕਿ ਇੰਨੀ ਸਫਾਈ, ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਚੋਰੀ ਕੀਤੀ ਹੋਵੇਗੀ? ਜੈਕਟ ਤੋਂ ਬਗੈਰ ਕੀਤੀ ਹੈ, ਕਿਸ ਤਰ੍ਹਾਂ ਕੀਤੀ ਹੈ? ਕਿੰਨੇ ਬੰਦੇ ਤੁਸੀਂ ਕਹਿੰਦੇ ਸੀਸੀਟੀਵੀ ਕੈਮਰੇ ਵਿੱਚ ਨਜ਼ਰ, ਕਿੰਨੇ ਕੁ ਬੰਦੇ ਸੀਗੇ? ਬੰਦੇ ਨਹੀਂ ਕਲੀਅਰ ਆ ਰਹੇ ਜੀ, ਬੰਦੇ ਕਲੀਅਰ ਨਹੀਂ ਆ ਰਹੇ, ਪਰ ਇਹਨਾਂ ਦਾ ਸ਼ੋਅ ਹੋ ਰਿਹਾ ਹੋਗਾ ਨਾ, ਬੰਦੇ ਹੈ ਕਿੰਨੇ ਨੇ? ਹੈਗਾ ਜੀ 3-4 ਤਾਂ ਬੰਦੇ ਸੀਗੇ। 3-4 ਬੰਦੇ ਸੀਗੇ? ਜ਼ਿਆਦਾ ਹੀ ਸੀਗੇ, 6-7 ਸੀਗੇ। ਹਾਂਜੀ, 6-7 ਬੰਦੇ ਸੀਗੇ, ਅਤੇ ਉਹਨਾਂ ਨੂੰ ਮੇਰੇ ਖਿਆਲ ਨਾਲ ਜਿਹੜੇ ਟਾਇਰ ਚਾਰ ਚੋਰੀ ਕੀਤੇ ਨੇ, ਉਹਨਾਂ ਲਾਹਣ ਦੇ ਵਿੱਚ, ਟਾਇਰ ਲਾਹਣ ਦੇ ਵਿੱਚ ਵੀ ਅੱਧਾ ਪੌਣਾ ਘੰਟਾ ਘੰਟਾ ਲਾ, 10 ਮਿੰਟ ਗਿਣਤੀ ਦੇ 10 ਮਿੰਟ ਲਾਏ ਉਹਨਾਂ ਨੇ, ਗਿਣਤੀ ਦੇ 10 ਮਿੰਟ 'ਚ 4 ਟਾਇਰ ਲਾਹਤੇ ਉਹਨਾਂ ਨੇ ਜੀ, ਗਿਣਤੀ ਦੇ 4 ਮਿੰਟ 10 ਮਿੰਟ 'ਚ, 10 ਮਿੰਟ ਦੇ ਵਿੱਚ? ਹਾਂਜੀ, ਅਤੇ 10 ਮਿੰਟ ਦੇ ਵਿੱਚ ਇੱਥੋਂ ਉਸ ਟਾਈਮ ਐਸਾ ਹੋਊਗਾ ਮਾਹੌਲ, ਮੇਰੇ ਖਿਆਲ ਨਾਲ ਕੋਈ ਨਿਕਲਿਆ ਵੀ ਨਹੀਂ ਹੋਵੇਗਾ। ਸਨਾਟਾ ਹੋਊਗਾ ਜੀ, ਬਿਲਕੁਲ ਸਨਾਟਾ। ਹਾਂਜੀ, ਇੱਥੇ ਕੋਈ ਸਟ੍ਰੀਟ ਲਾਈਟ ਵਗੈਰਾ ਨਹੀਂ ਲੱਗੀ ਹੈਗੀ ਰਾਤ ਨੂੰ? ਲੱਗੀ ਹੈ ਪਰ ਬੰਦ, ਬੰਦ ਕੀਤੀ ਹੋਈ ਉਹ ਵੀ। ਕਿਉਂ, ਉਹ ਕੀ ਕਦੀ ਕੰਪਲੇਂਟ ਨਹੀਂ ਕੀਤੀ ਤੁਸੀਂ? ਕੰਪਲੇਂਟ ਕੀਤੀ ਸੀਗੀ ਜਾਂ ਫਿਰ ਉਹ ਚਲਾ ਦਿੰਦੇ ਆ ਗਏ? ਅੱਛਾ, ਜਦੋਂ ਤੁਸੀਂ ਕੰਪਲੇਂਟ ਕਰਦੇ ਨੇ ਉਦੋਂ ਸਟ੍ਰੀਟ ਲਾਈਟ ਚਲਾ ਦਿੰਦੇ ਨੇ, ਅਤੇ ਜਦੋਂ ਥੋੜ੍ਹੇ ਦਿਨਾਂ ਬਾਅਦ ਫਿਰ ਬੰਦ ਕਰ ਦਿੰਦੇ ਨੇ। ਅਗਰ ਸਟ੍ਰੀਟ ਲਾਈਟ ਹੁੰਦੀ, ਤੁਹਾਨੂੰ ਲੱਗਦਾ ਕਿ ਇਹ ਜਿਹੜੀ ਕਿ ਟਾਇਰ ਚੋਰੀ ਹੋਏ ਚੋਰੀ ਹੁੰਦੇ? ਨਹੀਂ, ਫਿਰ ਨਹੀਂ ਹੋਣੇ ਸੀਗੇ, ਫਿਰ ਰੋਸ਼ਨੀ ਰੋਸ਼ਨੀ ਹੋਣੀ ਸੀ, ਡਰ ਤਾਂ ਹੋਣਾ ਸੀ ਨਾ, ਰੋਸ਼ਨੀ ਹੋਏਗੀ ਪਤਾ ਤਾਂ ਲੱਗ ਹੀ ਜਾਂਦਾ ਬੰਦੇ ਦਾ, ਡਰ ਤਾਂ ਹੋਵੇਗਾ। ਹਾਂਜੀ, ਹੁਣ ਆਪਾਂ ਇੱਕ ਵਾਰ ਗੱਲ ਕਰੇਗਾ ਬਜ਼ੁਰਗਾਂ ਨਾਲ, ਗੱਲ ਕਰਕੇ ਦੇਖਦੇ ਹਾਂ, ਕਿਉਂਕਿ ਇਹਨਾਂ ਦੀ ਅਸੀਂ ਝੁੱਗੀ ਹੈਗੀ ਆ, ਇਹਨਾਂ ਦੀ ਤਾਂ ਝੁੱਗੀ ਹੈ, ਆਪਾਂ ਪੁੱਛਾਂਗੇ ਵੀ ਕਿਉਂ ਨਹੀਂ ਇਹਨਾਂ ਨੂੰ ਪਤਾ ਲੱਗਾ। ਨਮਸਕਾਰ ਜੀ, ਕੀ ਹਾਲ ਹੈ ਜੀ ਆਪਕਾ? ਠੀਕ ਹੈ ਬਾਈ ਜੀ। ਅੱਛਾ ਬਜ਼ੁਰਗੋ, ਪਹਿਲੇ ਮੇਰੇ ਕੋਲ ਇਹ ਬਾਤ ਬਤਾਈਏ, ਇਹ ਜੋ ਟਾਇਰ ਹੈ ਜੋ ਚੋਰ ਜਾਂ ਚਾਰ ਕੇ 4 ਟਾਇਰ ਗਾੜੀ ਕੇ ਉਡਾ ਕੇ ਲੈ ਕੇ ਚਲੇ ਗਏ, ਆਪਕੋ ਮਾਲੂਮ ਨਹੀਂ ਪੜਾ ਜੀ? ਨਹੀਂ ਮਾਲੂਮ ਨਹੀਂ, ਬਿਲਕੁਲ ਆਪਕੀ ਸਾਥ ਮੇਂ ਝੁੱਗੀ ਹੈ। ਹਮ ਸੋ ਕਾਮ ਕਰਕੇ ਆਇਆ ਬਾਊ ਜੀ, ਹਮ ਥੱਕੇ ਮਾਰੇ ਹੋਏ ਥੇ, ਮੈਂ ਸੋ ਮੇਰੀ ਬਾਤ ਸੁਣੋ, ਥੋੜਾ ਬਹੁਤ ਤੋ ਖੜਕਾ ਹੁਆ ਹੋਗਾ? ਇਧਰ ਮੇਂ ਨਹੀਂ ਹੁਆ ਹੈ ਬਾਊ ਜੀ, ਉਧਰ ਮੇਂ ਵੀ ਨਹੀਂ, ਹਮਕੋ ਪਤਾ ਚਲਾ, ਮੈਂ ਸਭ ਸੋ ਗਿਆ। ਮੈਂ ਦੁਨੀਆ ਗਾੜੀ ਉਠਾ ਕਰ ਪਹਿਲੇ ਕਹੀਂ ਔਰ ਲੈ ਕਰ ਗਏ, ਫਿਰ ਗਾੜੀ ਯਹਾਂ ਪਰ ਛੋੜੀ, ਐਸਾ ਤੋ ਹੋ ਨਹੀਂ ਸਕਤਾ ਜੀ। ਨਹੀਂ ਜੀ, ਹੈ ਨਾ, ਜੈਕ ਲਗਾਇਆ ਹੋਗਾ, 4-5 ਚੋਰਾਂ ਨੇ, ਥੋੜਾ ਬਹੁਤ ਤੋ ਖੜਕਾ ਕੀ ਹੋਗਾ? ਆਪਕੋ ਮਾਲੂਮ ਅਗਰ ਆਪ ਯਹਾਂ ਪਰ ਥੇ ਜਾਂ ਨਹੀਂ ਥੇ ਉਸ ਵਕਤ? ਨਹੀਂ, ਥੇ ਸੋਏ ਹੋਏ ਥੇ ਬਾਊ ਜੀ, ਹਮਕੋ ਕੋਈ ਪਤਾ ਨਹੀਂ ਚਲਾ। ਅੱਛਾ ਜੀ, ਆਪਕੋ ਯੇ ਵੀ ਨਹੀਂ ਪਤਾ ਕਿਤਨੇ ਵਜੇ ਕਾ ਵਾਕਿਆ ਹੈ? ਕਿਤਨੇ ਵਜੇ ਹੁਆ ਹੈ ਸੋ ਵੀ ਨਹੀਂ ਪਤਾ ਚਲਾ, ਯੇ ਵੀ ਨਹੀਂ ਪਤਾ ਜੀ। ਨਹੀਂ, ਤੋ ਆਪਕੋ ਸੁਬਹ ਮਾਲੂਮ ਪੜਾ ਜੀ ਯੇ ਚੀਜ਼? ਹਮ ਜਬ ਉਠੇ ਹਨ ਤੇ ਦੇਖਤੇ ਹਨ ਚਾਰੋ ਗਾੜੀ ਕੇ ਟਾਇਰ ਖੁਲੇ ਹੈ ਬਾਊ ਜੀ, ਯਾਰ ਸਭ ਉਠਾ ਹੁਆ ਹੈ। ਹਾਂ ਜੀ, ਸਭ ਤਾਂ ਹਮਕੋ ਪੁੱਛਾ, ਹਮ ਬੋਲੇ ਬਾਊ ਜੀ ਮੈਂ ਤਾਂ ਸੋਏ ਹੋਏ ਹੈ, ਹਮਕੋ ਪਤਾ ਨਹੀਂ। ਕੀ ਕੰਮ ਕਰਤੇ ਹੋ ਆਪ? ਮੈਂ ਰਕਸ਼ਾ ਚਲਾਤਾ ਹਾਂ ਬਾਊ। ਹਾਂ ਬਸ ਬਸ ਬਸ, ਮਿਹਨਤ ਕਰਤੇ ਹੋ, ਰਕਸ਼ਾ ਚਲਾ ਦੋ, ਥਕੇ ਹਾਰੇ ਹੋ ਗਏ, ਇਸ ਲਈ ਨੀਂਦ ਆ ਗਈ ਆਪਕੋ। 100 ਕਿਲੋ ਕਾ ਕੋਈ ਕੋਈ ਮਾਲ ਉਠਾਨੇ ਪੜਤਾ ਹੈ ਬਾਜੀ, ਮੈਂ ਥੱਕ ਜਾਤੇ ਹੈ, ਤਾਂ ਇਸ ਦੁਆਰੇ ਮਿਹਨਤ ਕਰ ਇਨਸਾਨ ਕੋ ਵੈਸੇ ਵੀ ਜਲਦੀ ਨੀਂਦ ਆ ਜਾਂਦੀ, ਇਹ ਤੋਂ ਬਾਅਦ ਮੈਂ ਮੰਨਤਾ ਹਾਂ ਆਪਕੀ। ਪਰ ਮੈਂ ਇੱਕ ਵਾਰ ਜਿਹੜਾ ਆਪਣੇ ਸਹਿਯੋਗੀ ਨੂੰ ਕਹੂੰਗਾ, ਇੱਕ ਵਾਰ ਅਜੀਬੋ ਗਰੀਬ ਚੋਰੀ, ਔਰ ਦੇਖੋ ਸਮਾਂ ਕੋਈ ਅੱਧਾ ਘੰਟਾ, ਕੋਈ 20-25 ਮਿੰਟ ਨਹੀਂ, ਸਰ ਕਹਿੰਦੇ ਨੇ ਸੀਸੀਟੀਵੀ ਕੈਮਰੇ ਦੇ ਮੁਤਾਬਿਕ ਸਿਰਫ 10 ਮਿੰਟ ਲੱਗੇ ਨੇ, ਸਿਰਫ 10 ਮਿੰਟ ਦੇ ਵਿੱਚ ਵਿੱਚ ਉਹਨਾਂ ਨੇ ਇਹ ਕਾਂਡ ਕਰ ਦਿੱਤਾ ਵਾ। ਇਹ ਜਿਹੜਾ ਇਹ ਵੀ ਮੇਰੇ ਖਿਆਲ ਨਾਲ ਕਿਸ ਤਰ੍ਹਾਂ ਲੋਕ ਬਿਲਕੁਲ ਮਿਹਨਤ ਕਰਕੇ, ਅੱਜ ਕੱਲ੍ਹ ਦੇ ਮੁੰਡੇ ਰਾਜੀ ਨਹੀਂ ਹੈ, ਅਤੇ ਲੋਕ ਪੁੱਠਾ ਰਸਤਾ ਅਪਣਾਉਂਦੇ ਨੇ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਖਾਸ ਕਰਕੇ ਪੁੱਠਾ ਰਸਤਾ ਅਪਣਾਉਂਦੀ ਹੈ, ਤਾਂ ਕਿ ਉਹਨਾਂ ਦਾ ਇਹ ਹੁੰਦਾ ਕਿ ਸਾਨੂੰ ਮਿਹਨਤ ਨਾ ਕਰਨੀ ਪਵੇ, ਇਸੇ ਤਰ੍ਹਾਂ ਸਾਡਾ ਕੋਈ ਨਾ ਕੋਈ ਘਰ ਪਰਿਵਾਰ ਚੱਲਦਾ ਰਹੇ, ਜਾਂ ਮੇਨ ਜ਼ਿਆਦਾ ਨਸ਼ੇ ਨੂੰ ਲੈ ਕੇ ਹੀ ਜ਼ਿਆਦਾਤਰ ਚੋਰੀਆਂ ਹੁੰਦੀਆਂ ਵਾ। ਬਾਕੀ ਆਪਾਂ ਇਹਨਾਂ ਨੂੰ ਪੁੱਛ ਲੈਂਦੇ ਹਾਂ, ਤੁਸੀਂ ਮੰਗ ਕੀ ਕਰਦੇ ਹੋ ਜੀ? ਮੰਗ ਕੀ ਕਰਦੇ ਜੀ? ਮੰਗ ਤਾਂ ਇਹ ਆ, ਚੋਰ ਫੜੇ ਜਾਵੇ ਛੇਤੀ ਛੇਤੀ, ਵਧੀਆ ਵਾ, ਚੋਰ ਫੜੇ ਜਾਣ ਜੀ। ਠੀਕ ਹੈ ਜੀ, ਤੁਹਾਨੂੰ ਆਸ਼ਵਾਸਨ ਹੈਗਾ ਕਿ ਚੋਰ ਫੜੇ ਜਾਣਗੇ? ਪੱਕਾ ਸ਼ੋਰ ਹੈ ਜੀ, ਜਿਸ ਹਿਸਾਬ ਨਾਲ SSO ਸਾਹਿਬ ਡੀਲ ਕਰਦੇ ਆ ਬੰਦੇ ਨੂੰ, ਹਾਂਜੀ ਵੀ ਸ਼ੋਰ ਆ ਵੀ ਫੜ ਲੂਗੇ ਉਹ। ਠੀਕ ਹੈ, ਬਹੁਤ ਬਹੁਤ ਧੰਨਵਾਦ। ਕੀ ਨਾਮ ਦੱਸਿਆ ਸੀਗਾ? ਸੁਰਿੰਦਰ। ਸਾਡੀ ਜਿਸ ਤਰ੍ਹਾਂ ਸੁਰਿੰਦਰ ਜੀ ਨਾਲ ਗੱਲਬਾਤ ਹੋਈ ਆ, ਕਿ ਉਹਨਾਂ ਦਾ ਤਾਂ ਇਹ ਕਹਿਣਾ ਕਿ ਸਾਨੂੰ ਪੂਰਾ ਯਕੀਨ ਹੈ ਕਿ ਜਿਸ ਹਿਸਾਬ ਨਾਲ ਸਾਡੇ ਨਾਲ SHO ਸਾਹਿਬ ਨੇ ਗੱਲ ਕੀਤੀ ਆ, ਪੁਲਿਸ ਪ੍ਰਸ਼ਾਸਨ ਨੇ ਗੱਲ ਕੀਤੀ ਆ, ਵੀ ਜਲਦ ਤੋਂ ਜਲਦ ਚੋਰ ਫੜੇ ਜਾਣਗੇ। ਬਾਕੀ ਅਸੀਂ ਵੀ ਤੁਹਾਨੂੰ ਆਪਣੇ ਚੈਨਲ ਦੇ ਜ਼ਰੀਏ, ਲੁਧਿਆਣਾ ਲਾਈਵ ਦੇ ਜ਼ਰੀਏ, ਇਹੀ ਕਹਾਂਗੇ ਕਿ ਵੱਧ ਤੋਂ ਵੱਧ ਖਿਆਲ ਰੱਖਣ ਆਪਣੀ, ਖਾਸ ਕਰਕੇ ਮੋਟਰਸਾਈਕਲ ਬਾਈਕ ਦਾ, ਬਿਲਕੁਲ ਵੀ ਅਣਗਹਿਲ
अगर कोई चोर आवे उसकी हिम्मत ही ना पवे गड्डी नूं बिल्कुल छेड़न दी। इसे तरह की अपडेट तुहानूं होर भी दिंदे रहांगे। वेखदे रहो लुधियाना लाइव।